ਹਾਂਜੀ ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ ਰਾਜੂ ਗੋਡ ਫਾਰਮ ਦੜਬਾ ਪੰਜਾਬ ਦੇ ਚੈਨਲ ਉੱਪਰ ਸਵਾਗਤ ਹੈ ਜੀ। ਅਤੇ ਅੱਜ ਪਹੁੰਚੇ ਹਾਂ ਬਹੁਤ ਹੀ ਪੁਰਾਣਾ ਮੇਲਾ ਦੁਆਬੇ ਇਲਾਕੇ ਦਾ ਮੰਡਾਲੀ ਸ਼ਰੀਫ, ਬਹੁਤ ਹੀ ਪੁਰਾਣੇ ਸਮਿਆਂ ਤੋਂ ਇਹ ਮੇਲਾ ਭਰਦਾ ਆ ਰਿਹਾ। ਅਤੇ ਵੀਡੀਓ ਬਹੁਤ ਹੀ ਖਾਸ ਹੋਊਗੀ ਤੁਹਾਡੇ ਲਈ, ਅਤੇ ਵੀਡੀਓ ਨੂੰ ਕੱਟਣਾ ਨਹੀਂ, ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅਤੇ ਬਾਈਆਂ ਨਾਲ ਬਾਕੀ ਆਪਾਂ ਗੱਲਬਾਤ ਕਰਾਂਗੇ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਪਹੁੰਚੇ ਹੋ ਜੀ? ਅਸੀਂ ਜੀ ਫਗਵਾੜੇ ਤੋਂ। ਫਗਵਾੜੇ ਤੋਂ? ਕਿਹੜਾ ਪਿੰਡ ਆਪਣਾ? ਨੰਗਲਖੇੜਾ ਜੀ। ਨੰਗਲਖੇੜਾ ਜੀ, ਚਾਲੀਆਂ ਦਾ ਪੁਰਾਣਾ ਹੀ ਆਪਣਾ ਕੰਮ ਪਹਿਲਾਂ ਤੋਂ, ਬੱਕਰੀਆਂ? ਹਾਂਜੀ ਹਾਂਜੀ। ਬੀਟਲ ਬੱਕਰੀਆਂ ਰੱਖਦੇ ਹੋ? ਹਾਂਜੀ ਹਾਂਜੀ। ਠੀਕ ਹੈ, ਤੇ ਕਿੰਨੇ ਕੁ ਟਾਈਮ ਤੋਂ ਮੇਲੇ ਤੇ ਆਉਨੇ ਆਪਾਂ? ਹੋ ਗਿਆ ਜੀ ਕਾਫੀ ਟਾਈਮ ਹੀ ਹੋ ਗਿਆ, ਦਾਦੇ ਪੜਦਾਦਿਆਂ ਤੋਂ ਆਉਂਦੇ ਆ। ਅੱਛਾ, ਇਹ ਮੇਲੇ ਤੇ ਮਤਲਬ ਪੁਰਾਣੀਆਂ ਪੀੜ੍ਹੀਆਂ ਤੋਂ ਭਰਦਾ ਹੁੰਦਾ ਹੈ ਨਾ? ਹਾਂਜੀ ਹਾਂਜੀ। ਤੇ ਬਹੁਤ ਪੁਰਾਣਾ ਮੇਲਾ, ਜ਼ਰੂਰ ਪਹੁੰਚਿਆ ਕਰੋ ਹਨਾ, ਬੱਕਰੀਆਂ ਦਾ ਇਸ ਸਾਲ ਬਹੁਤ ਤਕੜਾ ਮੇਲਾ ਹੁੰਦਾ, ਤੇ ਜ਼ਰੂਰ ਬਾਈਆਂ ਦੀਆਂ ਤੇ ਬੱਕਰੀਆਂ ਦਿਖਾ ਦਿਓ ਬਾਈ ਤੁਹਾਡੀਆਂ। ਜੋ ਆ ਕਿਵੇਂ ਆ ਪੱਠਾ? ਇਹ ਜੀ ਪਹਿਲੇ ਸੂਏ ਹੀ ਆ। ਅੱਛਾ, ਪੱਕੀ ਲੋਹੀ ਹੈ। ਹਾਂਜੀ। ਕਿੰਨੇ ਦੰਦ ਹੋ ਗਈ ਇਹ? ਇਹ ਮੇਰੇ ਖਿਆਲ ਜੀ ਦੋ ਦੰਦ ਹੋਣੀ। ਅੱਛਾ, ਦੋ ਜਾਂ ਚਾਰ ਹੋਊਗੀ। ਚਾਰ ਚਾਰ ਦੰਦ ਦਾ ਪੱਠ ਦੇਖ ਸਕਦੇ ਹੋ, ਕੰਨ ਕੁੰਨ ਬਹੁਤ ਲੱਗਿਆ ਪੱਠ ਦੇ, ਤੇ ਘਰ ਦੀਆਂ ਰੱਖੀਆਂ ਹੋਈਆਂ ਨੇ ਬਾਈ ਪੁਰਾਣੀਆਂ ਬੱਕਰੀਆਂ। ਘਰ ਦੀ ਠੀਕ ਆ, ਆਹ ਵੀ ਲੋਹੀ ਹੈ ਨਾ ਪੱਕੀ, ਤੇ ਦੇਖ ਲਓ ਬਾਈ ਬੱਕਰੀਆਂ ਸਾਰੀਆਂ ਚੰਗੀਆਂ ਨੇ ਬਾਈ ਦੀਆਂ, ਦੂਰੇ ਹੱਡ ਦੀਆਂ ਨੇ, ਪਿੱਛਾ ਪੁੱਛਾ ਭਾਰੀ ਆ ਬੱਕਰੀਆਂ ਦਾ। ਹਾਂਜੀ। ਲਿਆਈ ਚੱਲ ਗਾ ਕਾ ਫੜ ਫੜ ਅੰਗ ਬਾਜ ਦਾ ਬਾਈ? ਇਹ ਭਾਜੀ ਡੱਬੀ ਕਹਿ ਦਿੰਦੇ, ਡੱਬੀ। ਅੱਛਾ, ਡੱਬੀ ਅੰਬਰਸਰੀ ਆ, ਬੱਖਾਂ ਦੇ ਡੱਬ ਵਾਲੀ। ਹਾਂਜੀ ਹਾਂਜੀ। ਤੇ ਥੱਲੇ ਥੁੱਲੇ ਬਹੁਤ ਚੰਗੇ ਨੇ ਬਾਈ ਦੇ ਬੱਕਰੀਆਂ ਦੇ। ਕਿੰਨਾ ਦੁੱਧ ਕੱਢਦੀਆਂ ਬੱਕਰੀਆਂ ਬਾਈ? ਇਹ ਭਾਜੀ ਸੇਵਾ ਤੇ 2-2.5-3 ਕਿਲੋ ਦੇ ਦਿੰਦੇ। ਅੱਛਾ, ਇੱਕ ਟਾਈਮ ਦਾ? ਹਾਂਜੀ ਹਾਂਜੀ। ਮਤਲਬ ਦੋ ਟਾਈਮਾਂ ਦਾ ਹੋਗਾ, 4-4.5 ਲੀਟਰ। ਹਾਂਜੀ ਹਾਂਜੀ। ਠੀਕ ਹੈ, ਬਹੁਤ ਹੈ ਨਾ, ਬਾਹਰ ਦੀ ਚਰਾਈ ਤੇ ਬਾਕੀ ਘਰੇ ਵੀ ਪਾਉਣੇ ਹੋਣ। ਹਾਂਜੀ ਹਾਂਜੀ। ਠੀਕ ਹੈ, ਤੇ ਆਹ ਲਿਆ ਬੱਕਰੀ ਬਾਈ, ਤੇ ਆਹ ਦੇ ਸਕਦੇ ਹੋ ਨਾ, ਇਹ ਵੀ ਡੱਬੀ ਹੈ ਹਨਾ। ਹਾਂਜੀ ਹਾਂਜੀ। ਪੂਰੀਆਂ ਵਧੀਆ ਬੱਕਰੀਆਂ ਨੇ। ਕਿੰਨੀਆਂ ਬੱਕਰੀਆਂ ਲੈ ਕੇ ਆਏ ਮੇਲੇ ਚ ਬਾਈ ਅੱਜ? ਇਹ ਹੁਣੀਆਂ ਵੀਰੇ ਘੱਟੋ ਘੱਟ 40 ਦੇ ਆਸ ਪਾਸ ਹੈਗੀਆਂ। 40 ਤੋਂ ਬੱਕਰੀਆਂ ਤੋਰ ਕੀ ਲਿਆਏ ਹੋ ਜਾਂ ਫਿਰ ਗੱਡੀ ਗੁੱਡੀ? ਤੋਰ ਕੇ ਜੀ, ਤੋਰ ਕੇ। ਕਿੰਨਾ ਕੁ ਪੈ ਜਾਂਦੀ ਹੋਊ ਆਪਾਂ ਨੂੰ ਬਾਟ? ਇਹ ਬਾਟ ਪਈ ਜਾਂਦੀ ਹੈ ਜੀ ਤਕਰੀਬਨ 20 ਕਿਲੋਮੀਟਰ ਤੇ। ਅੱਛਾ, 20 ਕਿਲੋ ਵੀ ਆਪਣਾ? ਹਾਂਜੀ ਹਾਂਜੀ। ਠੀਕ ਹੈ, ਤੇ ਬਾਈ ਤੋਰ ਕੀ ਲਿਆਉਂਦੇ ਨੇ ਬੱਕਰੀਆਂ? ਤੇ ਆਹ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਕਾਲੀ ਡੰਜ ਬੱਕਰੀ ਹੈ ਨਾ। ਹਾਂਜੀ। ਤੇ ਲੱਕ ਲੁੱਕ ਬਹੁਤ ਆ ਪੱਠ ਦਾ, ਦੇਖ ਸਕਦੇ ਹੋ ਸਿੰਗੀ ਸਾਰਾ ਕੁਝ, ਓਕੇ ਦੀ ਰਿਪੋਰਟ ਹੈ ਨਾ। ਹਾਂਜੀ। ਤੇ ਪਤਲੀ ਚਮੜੀ ਹੈ ਜਮਾ, ਪਤਲੀ। ਤੇ ਥਣ ਚੱਡਾ ਵਧੀਆ ਲੱਗਿਆ ਹੋਇਆ ਬੱਕਰੀ ਨੂੰ, ਪੱਟ ਪੁੱਟ ਜਮਾ ਸਾਫ਼ ਪਈ ਨੇ ਬੱਕਰੀ ਦੇ। ਇਹ ਕਿਵੇਂ ਬਣਾਈਆਂ ਨੇ ਬਾਈ ਇਹ ਚੀਜ਼ਾਂ ਇਹ ਜੀਆਂ? ਵੀ ਭਾਜੀ ਘਰ ਦੀਆਂ ਪਾਲੀਆਂ। ਅੱਛਾ, ਪੁਰਾਣੀਆਂ ਬੱਕਰੀਆਂ ਨੇ ਅੰਮ੍ਰਿਤਸਰ ਦੀਆਂ, ਦੇਖ ਸਕਦੇ ਹੋ ਬਦਾਮੀ ਸਿੰਘ ਹੈ ਨਾ। ਤੇ ਸਨੱਖ ਸਨੁੱਖ ਬਹੁਤ ਆ, ਲਵੇ ਕਰਕੇ ਦਿਖਾ ਦਿਆ ਕਰ ਮਾੜਾ ਜਿਹਾ, ਦੇਖ ਲਓ ਬਾਈ ਪਿਓਰ ਚੀਜ਼ਾਂ ਨੇ ਹੈ ਨਾ। ਹਾਂਜੀ। ਤੇ ਰੇਟ ਰੂਟ ਕੀ ਚੱਲਦਾ ਬਾਈ ਆਪਣੇ ਬੱਕਰੀ ਦਾ? ਰੇਟ ਭਾਜੀ ਕੋਈ ਨਹੀਂ ਕਰ ਲਾਂਗੇ, ਜੇ ਕੋਈ ਲੈਣ ਦਾ ਚਾਹਵੰਦ ਹੋਵੇ ਤਾਂ। ਫੇਰ ਵੀ ਕੀ ਕੁਛ ਕਰੀ ਦੇਈਦੇ ਭਾਜੀ? ਅੱਛਾ, 50-60 ਹਾਂਜੀ ਹਾਂਜੀ, 40-35 ਸਾਰੀ ਹੈ ਜੈ ਜੀ ਬੱਕਰੀ, ਇਹੋ ਜਿਹਾ ਰੇਟ ਹੋ ਜਾਂਦਾ। ਤੇ ਕਾਹ ਦਿਖਾ ਦੇ ਬੂਰ ਕੰਨੀ ਹਨਾ, ਆਹ ਫੜ ਕੇ ਲਿਆ ਬੱਕਰੀ ਬਈ, ਇਹ ਦੇਖ ਸਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਇੱਕ ਉਹ ਹੋਰ ਆ ਗਈ ਹਨਾ ਕਾਲੀ ਬੱਕਰੀ, ਇਹ ਕਿੰਨੇ ਦੰਦ ਹੋ ਗਈ ਬਾਈ? ਅੱਛਾ, ਕਿੰਨੇ ਸੂਏ ਲੈ ਲਏ ਤੂੰ? ਦੂਏ ਸੂਏ, ਦੂਜੇ ਸੂਏ ਆ, ਪੱਠ ਨਵੀਂ ਆ ਹਲੇ ਤਾਂ। ਠੀਕ ਹੈ, ਤੇ ਆਹ ਦਿਖਾ ਦੇ ਬੂਰ ਕੰਨੀ ਹਨਾ। ਹਾਂਜੀ। ਇਹ ਬੂਰ ਕੰਨੀ ਆ ਗਈ, ਇਹਦੀ ਬੂਰ ਬਦਾਮੀ ਸਿੰਘ ਚ। ਹਾਂਜੀ। ਠੀਕ ਹੈ, ਇਹ ਵੀ ਬੂਰ ਕੰਨੀਆਂ ਵਿੱਚੋਂ ਹੀ ਬਣਾ ਲਈਆਂ ਹੈ। ਹਾਂਜੀ ਹਾਂਜੀ। ਠੀਕ ਹੈ, ਇਹ ਕਿੰਨੇ ਦੰਦ ਹੋ ਗਈ? ਇਹ ਵੀ ਹੋਣੀ ਹੈ ਜੀ। ਪੜੇ ਪੁੜੇ ਕਿੰਨਾ ਕੁ ਬਾਈ? ਪੜੇ ਭਾਜੀ 10 ਪੜੇ। ਅੱਛਾ, ਫਿਰ ਇਹਨਾਂ ਚ ਆ ਗਏ ਹੈ।
ਹਾਂਜੀ ਹਾਂਜੀ ਠੀਕ ਹੈ। ਬਾਕੀ ਬਾਪ ਦਾਦਿਆਂ ਤੋਂ ਪਹਿਲਾਂ ਹੀ ਕੰਮ ਚੱਲਿਆ। ਹਾਂਜੀ ਹਾਂਜੀ ਠੀਕ ਹੈ। ਤੇ ਬਾਈ ਮੰਡਾਲੀ ਸ਼ਰੀਫ ਦਾ ਮੇਲਾ ਤੇ ਬੱਕਰੀਆਂ ਹੋਰ ਦਿਖਾ ਦੇ ਤੇਰੀਆਂ, ਦੋ ਚਾਰ ਬੱਕਰਾ ਲਿਆ ਤੇਰਾ, ਕਿਹੜਾ ਬੱਕਰਾ ਦੇਖੀ ਘੱਟ ਕੇ ਬਾਈ। ਤੇ ਇਹ ਬਾਈਆਂ ਦਾ ਬੱਕਰਾ ਬਾਈ ਜੀ, ਦੇਖ ਸਕਦੇ ਹੋ ਕਿੰਨਾ ਲੰਬਾ ਹੈ ਬੱਕਰਾ ਤੇ ਕਿੱਡਾ ਕੱਦ ਕਾਠ ਹੈ। ਤੇ ਪਿੱਛਾ ਦੇਖ ਸਕਦੇ ਹੋ ਭਾਰੀ ਹੈ ਤੇ ਅੱਗਾ ਵੀ ਭਾਰੀ ਹੈ ਬੱਕਰੇ ਦਾ, ਸਿੰਘ ਸੁੰਘ ਕੰਨ ਕੁੰਨ ਬਹੁਤ। ਕਿੰਨੇ ਦੰਦ ਹੋ ਗਿਆ ਬਾਈ ਬੱਕਰਾ ਇਹ? ਇਹ ਜੀ ਪੂਰੇ ਹੋਣਾ ਮੇਰੇ ਪੂਰੇ। ਕਿੰਨੇ ਸਾਲ ਦਾ ਹੋ ਗਿਆ ਹੋਊਗਾ ਇਹ? ਹੋਣਾ ਜੀ ਢਾਈ ਢਾਈ ਕੁ ਸਾਲ ਦਾ, ਢਾਈ ਤਿੰਨ ਸਾਲ ਦਾ ਹੋ ਗਿਆ ਹੋਊਗਾ ਹਨਾ। ਤੇ ਹਾਈਟ ਹੂਈਟ ਦੀ ਗੱਲ ਕਰੀਏ ਕਿੰਨੀ ਹੋਊਗੀ? ਹਾਈਟ ਭਾਜੀ ਕਦੇ ਮਾਪੀ ਨਹੀਂ ਆਪਾਂ, ਮੇਰੇ ਹਿਸਾਬ ਨਾਲ ਹੋਣੀ 44-44 ਹਨਾ। ਹਾਂਜੀ ਹਾਂਜੀ ਪਲੱਸ ਹੋਣੀ, ਪਲੱਸ ਹੈ। ਇਹਦਾ ਕੋਈ ਵੇਚਣ ਵੂਚਣ ਦਾ ਇਰਾਦਾ? ਵੇਚ ਦਿਆਂਗੇ ਜੀ। ਅੱਛਾ ਕਿੰਨੇ ਪੈਸੇ ਮੰਗਦੇ ਉਹਦੇ? ਇਹਦਾ ਜੀ 1,00,000 ਮੰਗਦੇ ਆ। ਅੱਛਾ ਕੁਝ ਲੱਗਿਆ ਲੁੱਗਿਆ? ਇਹਦਾ 45,000 ਲੱਗ ਗਿਆ। ਅੱਛਾ 45,000 ਲੱਗ ਗਿਆ। ਹਾਂਜੀ ਤੇ ਕਿੰਨੇ ਦਾ ਦੇਣ ਦਾ ਇਰਾਦਾ ਆਪਣਾ? ਕੋਈ ਨਹੀਂ ਕਰ ਲਾਂਗੇ ਮੌਕੇ ਤੇ ਜੀ ਜਦੋਂ ਆਇਆ। ਬਾਈ ਦਾ ਬੱਕਰਾ ਵੀ ਸੇਲ ਹੈ ਬਾਈ ਜੀ, ਦੇਖ ਸਕਦੇ ਹੋ 45,000 ਰੁਪਇਆ ਲੱਗ ਗਿਆ ਤੇ 1,00,000 ਬਾਈ ਮੰਗਦੇ ਹੋ ਹਨਾ। ਕੰਨ ਬਹੁਤ ਹੈ ਹਨਾ ਹੁਣ 18-19 ਇੰਚ ਦਾ ਹਨਾ। ਹਾਂਜੀ ਹਾਂਜੀ ਠੀਕ ਸਾ। ਨੱਕ ਨੁੱਕ ਬਹੁਤ ਹੈ, ਲੰਬੇਟ ਬਹੁਤ ਹੈ, ਹਾਂ ਚੌੜਾ ਹੀ ਬਹੁਤ ਹੈ ਜੀ ਕੰਨ ਸਾਰੇ ਪਾਸੋਂ ਪੂਰਾ ਹੈ ਨਾ ਬੱਕਰਾ। ਤੇ ਬੱਚੇ ਬੁੱਚੇ ਕਿਵੇਂ ਆਉਂਦੇ ਨੇ ਬਾਈ? ਬੱਚੇ ਨੰਬਰ 1 ਆਉਂਦੇ ਜੀ। ਅੱਛਾ ਇਸੇ ਬੂਰ ਕੰਨੇ ਚ ਆਉਂਦੇ ਨੇ? ਬੂਰ ਕੰਨੇ ਆ ਗਏ। ਠੀਕ ਹੈ ਬੂਰ ਕੰਨੀ ਬਹੁਤ ਪੁਰਾਣੀ ਨਸਲ ਹੈ ਜੀ ਪੰਜਾਬ ਦੀ। ਅੱਛਾ ਇਸੇ ਦੀਆਂ ਪੱਠਾਂ? ਹਾਂਜੀ ਹਾਂ ਆ ਵੀ ਮਲਾ ਇਹਨਾਂ ਵਿੱਚ ਇੱਕ ਰਵਾ ਹੈ ਨਾ ਸਾਰਾ ਇਸੇ ਦੀ ਪੱਠ ਦਿਖਾ ਸਕਦੇ ਹੋ ਚੀਨੇ ਮੂੰਹ ਦੀਆਂ ਬੂਰ ਕੰਨੀਆਂ ਤੇ ਆ ਵੀ ਚੀਨੇ ਮੂੰਹ ਦੀ ਬੂਰ ਕੰਨੀ। ਅੱਛਾ ਸਾਰਾ ਇੱਕੇ ਜਾੜਾ ਹੈ। ਹਾਂਜੀ ਹਾਂਜੀ ਦੇਖ ਸਕਦੇ ਹੋ ਕਿਸੇ ਦਾ ਸਿੰਘ ਸੁੰਘ ਨਹੀਂ ਵੱਡਾ ਬਾਈ ਜੀ ਸਾਰੀ ਬਦਾਮ ਸਿੰਘੀਆਂ ਦੇ ਵਿੱਚ ਬੱਕਰੀਆਂ ਨੇ ਬਾਈਆਂ ਦੀਆਂ। ਤੇ ਨੰਬਰ ਬੋਲ ਦੇ ਬਾਈ ਇੱਕ ਵਾਰ ਆਪਣਾ। ਨੰਬਰ ਹੈਗਾ ਜੀ 90411। ਅੱਛਾ 00390। ਠੀਕ ਹੈ ਇੱਕ ਵਾਰ ਹੋਰ ਬੋਲ। 90411 00390। ਠੀਕ ਹੈ ਤੇ ਵਟਸਐਪ ਵਟਸਐਪ ਸਾਰਾ ਕੁਝ ਚੱਲਦਾ? ਹਾਂਜੀ ਹਾਂਜੀ ਇਸੇ ਤੇ ਚੱਲਦਾ। ਬਾਈ ਕਿਸੇ ਨੇ ਵੀ ਕੋਈ ਪੱਟ ਪੁੱਟ ਬੱਕਰੀ ਸੇਲ ਸੂਲ ਕਰਦਾ ਨੀ? ਹਾਂਜੀ ਕਰਦਾਂਗੇ। ਤੇ ਵੀਡੀਓ ਵੂਡੀਓ ਬਾਈ ਕਿਸੇ ਨੇ ਬਾਈ ਨੇ ਪਵਾਉਣੀ ਹੋਵੇ ਤਾਂ ਬਾਈ ਤੋਂ ਨੰਬਰ ਹੈਗਾ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਲਾ ਦਾਂਗੇ ਨੰਬਰ। ਇੰਸਟਾ ਤੇ ਫੋਲੋ ਕਰ ਸਕਦੇ? ਅੱਛਾ ਇੰਸਟਾ ਤੇ ਆਈਡੀ ਬੋਲ ਦੇ ਫਿਰ। ਮੰਗਾ ਗੋਡ ਫਾਰਮ। ਮੰਗਾ ਗੋਡ ਫਾਰਮ ਠੀਕ ਹੈ ਬਾਈ ਨੂੰ ਮੈਂ ਵੀ ਸ਼ੇਅਰ ਕਰ ਦੂੰਗਾ ਤੇ ਤੁਹਾਨੇ ਵੀ ਜ਼ਰੂਰ ਫੋਲੋ ਕਰਨਾ ਬਾਈ ਨੂੰ। ਤੇ ਇੱਕ ਵਾਰ ਸਾਰਾ ਕੈਮਰਾ ਇੱਧਰ ਸਾਰਾ ਕੈਮਰਾ ਮਾਰ ਦੇ ਬਾਈਆਂ ਤੇ। ਤੇ ਆਹ ਲਾਲ ਆ ਗਈ ਹਨਾ ਬੂਰ ਕੰਨੀ ਦੇ ਵਿੱਚ ਠੀਕ ਹੈ। ਤੇ ਇੱਧਰ ਸਾਰੀਆਂ ਬੱਕਰੀਆਂ ਕੈਮਰਾ ਮਾਰਦੇ ਆ ਬਾਈ ਦੀਆਂ ਖੜੀਆਂ ਨੇ। ਬਾਈ ਦਾ ਫੋਨ ਦੇ ਮੜਾ ਯਾਰ ਬੋਬੀ ਫੋਨ। ਕਿਹੜਾ ਪਿੰਡ ਹੈ? ਬੋਬੀ ਫੋਨ ਫਗਵਾੜਾ। ਬੋਬੀ ਫਗਵਾੜਾ ਇੱਧਰ ਮਾਰ ਦੇ ਸਾਰਾ ਕੈਮਰਾ ਦਿਖਾ ਦੇ ਬੱਕਰੀਆਂ ਬਾਈਆਂ ਦੀਆਂ। ਧੰਨਵਾਦ ਕਰਦੇ ਆ ਬਾਈਆਂ ਦਾ, ਬਹੁਤ ਚੰਗੀ ਬਰੀਡ ਬਣਾਈ ਹੈ ਦੇਖ ਸਕਦੇ ਹੋ। ਠੀਕ ਹੈ ਘੱਟ ਦੇ।